ਜੀ ਆ ਕਰਹਾਲੀ ਦਾ ਇੱਕ ਡੇਰਾ ਹੈ, ਇਹਦੇ 4 ਚੁਫੇਰੇ ਪਾਣੀ ਸੀਗਾ ਤੇ ਇਹਨਾਂ ਦੀ ਆ ਕੰਧਾਂ ਡਿੱਗ ਪਈਆਂ ਜੀ ਇੱਧਰ। ਤੇ ਇੱਥੇ ਇੱਕ ਦਾ ਬਾਥਰੂਮ ਸੀ, ਉਹ ਬੈਠ ਗਿਆ ਥੱਲੇ। ਤੇ ਤਰੇੜਾ ਤਰੂੜਾ ਦੇਖੋ ਜੀ, ਸਾਰਾ ਬਾਥਰੂਮ ਡਿੱਗਿਆ ਪਿਆ ਇਹਨਾਂ ਦਾ। ਤੇ ਜਿਹੜਾ ਇਹਨਾਂ ਦਾ ਕਮਰਾ ਹੈ, ਕਮਰੇ 'ਚ ਵੀ ਤਰੇੜ ਪੈ ਗਈ ਸਾਈਡ ਤੋਂ ਇੱਧਰੋਂ। ਤੇ ਇੱਥੇ ਇਹਨਾਂ ਦਾ ਕਮਰਾ ਜੋੜ ਛੱਡ ਗਈ ਥੱਲੇ ਛੱਤ ਕੋਲ, ਪਾਰ ਦੇਖ ਰਿਹਾ।